गल झूठा जो सच्चाई बकन लगे तो उन्होंने सानू फट के बाहर कढ़ता ते जेड़ा हरविंदर सिंह पुलिस वाला वा बाहर दूसरी धिर एन आर आई पार्टी जिन्होंने दरखास्त दी जिन्होंने पक्ष जानने की कोशिश की मीडिया से ही भड़कते हुए कह लगे कि थोनू उन्होंने हायर किया थोनू उन्होंने बुलाया हालांकि मेरे पास सारा कुछ है मैं तो कही जानी ओही क्वेश्चन पूछ शी इज अ सर्वेंट सर्वेंट का मतलब वो कह रही है नौकर मसला हो गया कोई एन आर आई परिवार वालों कोई दरखास्त दी गई सी अपनी बाप की केयर टेकर नौकरानी के खिलाफ कि उन्होंने उन्होंने बाप की मौत तो बाद कब्जा कर लिया उन्होंने प्रॉपर्टी से जो असी पहुंचे तो सानू पता लग्या कि जिन्हां खिलाफ दरखास्त उन्होंने इल्जाम लाया कि असी हरविंदर सिंह ने उन्होंने महिला थाने के अंदर इंचार्ज के सामने थप्पड़ मार दिया असी उन्होंने पक्ष जाने असी पक्ष जानने लई मैम इंचार्ज को एन आर आई महिला के थाने को पहुंचे उन्होंने कहा कि यह जी कोई गल नहीं हुई जदों असी दूसरी धिर एन आर आई पार्टी जिन्हां वालों दरखास्त दी उन्होंने पक्ष जानने की कोशिश की मीडिया से ही भड़कते हुए कह लगे कि थोनू उन्होंने हायर किया थोनू उन्होंने बुलाया हालांकि सानू किसी ने नहीं बताया सा प्रोफेसन आ पर फिर भी साढ़े मीडिया तो हाइपर होंगे हुए ये कहते नज़र आए कि तुम पेड़ हो विकाऊ हो थोनू लैके आए आ आप सिर्फ जो सच्चाई से वह दसनी चाह रहे थे आने वाला समा दसेगा कि थप्पड़ मारने कि सच्चाई आ जा जो इन्हों इंसाफ आना क्या हथ आ की गलबात आने वाला समय सारा कुछ खुलासा होगा नाम भैन जी मेरा नाम जी सवीना वा कि रहने वाले असं लुधियाने के रहने वाले हाँ की मसला हो असी जी ए मासी उन्होंने जमीन का इन्हों का कोई रौला सगा तो साढ़े सामने सारिया गल् हुई जो असी अपनी गल रखी भी इदा नहीं भी सर भी इन्होंने इदा ये गल हुई है तो सच्चाई ये है तो उन्होंने साड़ी कोई गल नहीं सुनी सानू कहिंदे तुहानू की हक तुसी क्यों बोलदे आ तो मेरे पहला हसबेंड नू बाहर कढ़ता कहिंदे तू चल तू तू कौन हुन्ना वा विच बोलण वाला तो इन्होंने यही कहा कि इदा इदा गल मेरे सामने हुई आ भी मैं इत्थे 6 महीने रहा वा भी मेरे सामने ये गल्लां हुंदियां रहियां भी ये गल सच है तो आह गल झूठ आ जो असीं सच्चाई बकन लगे तो उन्होंने सानू फट के बाहर कढ़ता तो जिहड़ा हरविंदर सिंह पुलिस वाला वा मतलब पक्ष की गल कर रहे सुन दे मासी जी ने जिन्हां रोला चल रहा बहुत सेवा की अपने मिल का हक लैके वास्ते इत्थे कारवाई वास्ते आए थे गां सानू हरविंदर सर सही मिले ने उन्होंने सर असं अपनी गल रख लगे तो उन्होंने पेंदे सट्टे पहले तो मेरे थप्पड़ मारिया सर उस तो बाद मेरी वाइफ आ उन्होंने थप्पड़ मारिया सर मैं यही चाहना वा भी मैनू इंसाफ मिले वाइफ जी लेडीज ना गल लेडीज मुलाजम करे एसएचओ उन्होंने थप्पड़ मारने का की मतलब है सर ठीक है सर मैं यही कहना भी मैनू इंसाफ मिले बस की नाम है जी अपना हरविंदर सिंह तुसी किथे एसी हरविंदर सिंह किथे लगे हो जी तुसी थाना एनआरआई जगराऊं मतलब तुसी मैडम कोले हुन्ने जां कोई ऑफिशियल वर्क आ तुहाडा बाहर कढ़िया पर उन्होंने जो अक्त निशान उन्होंने बार बार कहा कि थप्पड़ मारे नहीं मैं नहीं मारे उन्होंने ये भी कहना कि सीसीटीवी कैमरे लगे हुए हैं जी हाँ जी लगे ठीक है की नाम है जी अपना शशि नेहाल चूर की थोड़ी दरखास्त कोई एनआरआई थाने चल रही है हाँ जी की मसला जी हो
ਪੈਸਿਆਂ ਦਾ ਆ। ਅੱਛਾ ਜੀ, ਕਿਹਦੇ ਖਿਲਾਫ? ਜਿਹੜੇ ਮੇਰੇ ਡੈਡੀ 96 ਸਾਲਾਂ ਦੇ ਸੀ ਉਹ ਹੁਣੀ ਅਪ੍ਰੈਲ 'ਚ ਮਰੇ ਨੇ, ਅਤੇ ਅਸੀਂ ਆਏ ਸੀਗੇ ਅਤੇ ਜਿਹੜੀ ਸਾਡੀ ਨੌਕਰ ਆ ਉਹਨੇ ਸਾਰਾ ਪੈਸਾ ਲੈ ਲਿਆ। ਆਪ ਲੈ ਕੇ ਆਈ ਗਾਹਕ ਨੂੰ। ਨੌਕਰ ਕੌਣ ਸੀਗਾ ਜੀ? ਸੰਤੋਸ਼ ਰਾਣੀ। ਚੁੱਪ ਕਰਕੇ ਪਿੱਛੇ ਬੈਠੇ ਸੀ, ਉਹ ਸਾਨੂੰ ਕੁਐਸਚਨ ਪੁੱਛਦੇ ਸੀ, ਅਸੀਂ ਜਵਾਬ ਦਿੰਦੇ ਸੀਗੇ। ਫਿਰ ਉਹ ਜਿਹੜਾ ਦੂਸਰਾ ਮੁੰਡਾ ਸੀ ਉਹਦਾ ਨਾਂ ਬੋਬੀ ਆ, ਅਤੇ ਮੈਂ ਉਹਨੂੰ ਜਾਣਦੀ ਨਹੀਂ, ਮੈਂ ਉਹਨੂੰ ਕਦੇ ਦੇਖਿਆ ਨਹੀਂ ਨਾ ਉਹਦੀ ਵਾਈਫ ਨੂੰ। ਅਤੇ ਉਹ ਪਤਾ ਨਹੀਂ ਕਿਉਂ ਆਇਆ ਸੀ, ਉਹ ਲੈ ਕੇ ਆਈ ਉਹਨੇ ਆ ਉਹਦੀ ਭੈਣ ਆ ਪਿੱਛੇ ਖੜੀ, ਅਤੇ ਉਹ ਚਾਹੁੰਦਾ ਸੀਗਾ, ਉਹ ਨਾ ਅੱਖਾਂ ਕੱਢਣ ਲੱਗ ਗਿਆ ਮੇਰੇ ਵੱਲ, ਅਤੇ ਮੈਂ ਕਿਹਾ ਮੈਂ ਤਾਂ ਇਹਨੂੰ ਜਾਣਦੀ ਵੀ ਨਹੀਂ, ਮੇਰੇ ਨਾਲ ਕੋਈ ਮੇਰੀ ਪ੍ਰੋਬਲਮ ਡਿਫਰੈਂਟ ਆ, ਆ ਨਹੀਂ ਸੀਗੀ। ਅਤੇ ਫਿਰ ਅੱਗੇ ਹੋ ਕੇ ਇੱਦਾਂ ਹੋਣ ਲੱਗਿਆ ਅਤੇ ਇਹਨੂੰ ਅਟੈਕ ਕਰਨ ਲੱਗਿਆ ਸੀ, ਅਤੇ ਉਹ ਪੁਲਿਸ ਆਫਿਸਰ ਨੇ ਕਿਹਾ ਇਹਨੂੰ ਕੱਢੋ ਬਾਹਰ, ਅਤੇ ਉਹਨੂੰ ਇੱਦਾਂ ਹੀ ਕਿਹਾ ਕਿ ਤੂੰ ਬਾਹਰ ਨਿਕਲ, ਅਤੇ ਉਹਨੂੰ ਬਾਹਰ ਕੱਢਣ ਲੱਗੇ। ਉਹ ਇੱਦਾਂ ਇੱਦਾਂ ਕਰਦਾ ਸੀਗਾ, ਉਹਨੂੰ ਕੱਢਤਾ ਬਾਹਰ, ਕੁਛ ਨਹੀਂ ਹੋਇਆ, ਨਾ ਕਿਸੇ ਨੇ ਉਹਨੂੰ ਮਾਰਿਆ ਨਾ ਉਹਨੂੰ ਧੱਕਾ ਦਿੱਤਾ। ਹੈਂ, ਅਤੇ ਉਹਦੀ ਜਿਹੜੀ ਤੀਮੀ ਆ ਉਹ ਦੌੜ ਕੇ ਲੇਡੀ ਦੇ ਫੇਸ ਦੇ ਉੱਤੇ ਹੀ ਚਪੇੜ ਦੇ ਨਿਸ਼ਾਨ ਆ। ਕਿਹਨੇ ਮਾਰੀ ਆ ਉਹ? ਅਸੀਂ ਤਾਂ ਨਹੀਂ ਮਾਰੀ, ਨਾ ਪੁਲਿਸ ਨੇ ਮਾਰੀ ਆ। ਨਿਸ਼ਾਨ ਕਿਵੇਂ ਪੈ ਗਿਆ ਜੀ? ਹੈਂ, ਪਹਿਲਾਂ ਦਾ ਹੋਏਗਾ, ਕਿਹਨੂੰ ਪਤਾ ਆ? ਤੁਹਾਨੂੰ ਇਹਨਾਂ ਲੋਕਾਂ ਦਾ ਨਹੀਂ ਪਤਾ, ਮੈਨੂੰ ਪੁੱਛ ਕੇ ਦੇਖੋ। ਮੈਂ ਇੱਥੇ ਅਪ੍ਰੈਲ ਦੀ ਧੱਕੇ ਖਾਂਦੀ ਹਾਂ, ਨਾ ਮੇਰੇ ਪਾਸ ਘਰ ਆ, ਚਾਰ ਘਰ ਮੇਰਾ ਘਰ ਲੈ ਗਈ ਬੈਠੀ ਆ, ਬੇਵਕੂਫਾਂ ਨੂੰ ਅੰਦਰ ਵੜਿਆ ਹੋਇਆ, 4 ਕਰੋੜ ਮੇਰੇ ਬਾਪ ਦੇ ਪੈਸੇ ਇਹਨਾਂ ਦੇ ਘਰ ਦੱਬੇ ਆ ਨਾ, ਕਿਰਾਏ ਤੇ ਰਹਿੰਦੇ ਆ। ਮੈਂ ਹੋਟਲਾਂ 'ਚ ਰਹਿੰਦੀ ਹਾਂ। ਅੱਜ ਫਿਰ ਕੀ ਇਹਨਾਂ ਕੋਈ ਸੋਲੂਸ਼ਨ ਹੋਇਆ? ਕੀ ਹੋਇਆ ਸੋਲੂਸ਼ਨ? ਪਹਿਲਾਂ ਤਾਂ ਉਹਦਾ ਮਕਸਦ ਹੀ ਸੀਗਾ ਕਿ ਲੜਾਈ ਪਾ ਦੇ ਜੀ। ਤਾਂ ਫਿਰ ਹੁਣ ਆ ਬਹਾਨਾ ਆ, ਐਵੀਡੈਂਸ ਕੀ ਲੈ ਕੇ ਆਉਂਦੀ ਆ? ਕੱਖ ਨਹੀਂ, ਕੋਈ ਐਵੀਡੈਂਸ ਨਹੀਂ ਹੈਗੀ, ਬਸ ਉਹ ਵੀਡੀਓ ਜੀ ਲੈ ਕੇ ਫਿਰੀ ਜਾਂਦੀ ਆ। ਮਾਈ ਡੈਡ ਵਾਸ 96। ਵੀਡੀਓ ਕਾਹਦੀ ਹੈ ਜੀ? ਵੀਡੀਓ ਕਾਹਦੀ ਹੈ? ਕਿ ਮੇਰੇ ਗੁਰਦੁਆਰੇ 'ਚ ਕਿ ਮੇਰਾ ਡੈਡੀ ਕਹਿੰਦਾ ਇਹਨੂੰ ਘਰ ਆ ਪਿਛਲਾ ਘਰ ਰਹਿ ਸਕਦੀ ਆ, ਉਸ 'ਚ ਉਹਨੂੰ ਦਿੱਤਾ ਨਹੀਂ ਰਹਿ ਸਕਦੀ ਆ। ਮੇਰੇ ਡੈਡੀ ਨੇ ਡਿਸੰਬਰ 'ਚ ਜਦੋਂ ਮੇਰਾ ਭਰਾ ਆਇਆ ਸੀ ਉਹਨੂੰ ਵਸੀਅਤ ਕਰਾਈ ਹੈ ਜੀ ਤੁਹਾਡੇ ਨਾਲ ਦੀ? ਹਾਂ, ਮੇਰੇ ਪਾਸ ਸਾਰਾ ਕੁਝ ਆ, ਮੈਂ ਤੁਹਾਨੂੰ ਕਹੀ ਜਾਂਦੀ ਹਾਂ, ਉਹੀ ਕੁਐਸਚਨ ਪੁੱਛ। ਮੈਮ ਤੁਸੀਂ ਹੈਲਪਰ ਨਾ ਹੋ, ਸ਼ੀ ਇਜ਼ ਅ ਸਰਵੈਂਟ। ਸਰਵੈਂਟ ਦਾ ਮਤਲਬ ਉਹ ਕੈਰਨੀ ਆ, ਨੌਕਰ ਆ। ਮੈਮ ਤੁਸੀਂ ਹਾਈਪਰ ਨਾ ਹੋਵੋ, ਸਾਡੇ ਸਵਾਲ ਨਹੀਂ ਹਾਈਪਰ ਹਾਈਪਰ ਮੈਂ ਤਾਂ, ਕਿਉਂਕਿ ਮੈਂ ਅਪ੍ਰੈਲ ਦੀ ਆਹੀ ਕੁਐਸਚਨ ਆਨਸਰ ਕਰੀ ਜਾਂਦੀ ਹਾਂ। ਮੈਂ ਕਿਹਨਾਂ ਕਿਹਨਾਂ ਨੂੰ ਦੱਸਾਂ ਹੁਣ ਤੁਹਾਨੂੰ ਸਾਰਿਆਂ ਨੂੰ ਆ ਲਿਆਈ? ਨਹੀਂ ਨਾ ਨਾ, ਤੁਸੀਂ ਮੇਰਾ ਨਾਮ ਜੀ ਸੰਤੋਸ਼ ਰਾਣੀ ਆ ਜੀ। ਕਿੱਥੋਂ ਦੇ ਰਹਿਣ ਵਾਲੇ? ਮੈਂ ਹੈਗੀ ਆ ਜੀ ਸਵਦੀ ਦੇ ਰਹਿਣ ਵਾਲੀ। ਮੈਂ ਅੰਕਲ ਕੋ 12 ਸਾਲਾਂ ਦੀ, ਮੈਨੂੰ ਅੰਕਲ ਲਿਆਏ ਸੀ ਉਹਨਾਂ ਨੇ, ਬਜ਼ੁਰਗ ਦੀ ਸੇਵਾ ਵੀ ਮੈਂ ਕੀਤੀ। ਅੰਕਲ ਦਾ ਨਾਮ ਜੀ? ਗੁਰਦਿਆਲ ਸਿੰਘ ਜੀ। ਅੱਛਾ ਜੀ, ਉਹ ਹੈਗੇ ਹੁਣ? ਨਹੀਂ ਜੀ, ਡੈਥ ਹੋ ਗਈ ਉਹਨਾਂ ਦੀ। ਡੈਥ ਹੋਈ ਉਹਨਾਂ ਦੀ? ਡੈਥ ਹੋਈ ਆ ਜੀ 7 ਤਰੀਕ ਅਪ੍ਰੈਲ ਨੂੰ ਆ 23 ਦੇ ਵਿੱਚ। 96 ਸਾਲ ਦੀ ਉਮਰ ਸੀਗੀ ਜੀ। ਮੈਂ ਬੱਚਿਆਂ ਵਾਂਗੂ ਉਹਨਾਂ ਦੀ ਸੰਭਾਲ ਕੀਤੀ। ਕਿੰਨੀ ਦੇਰ ਤੋਂ ਤੁਸੀਂ ਉੱਥੇ ਰਹੇ ਜੀ ਉਹਨਾਂ ਨਾਲ? ਉਹ ਜੀ ਮੈਨੂੰ ਤਾਂ 35-40 ਸਾਲ ਹੋ ਗਏ ਸਰ ਜੀ। ਅੱਛਾ, ਹੁਣ ਕੀ ਮਸਲਾ ਹੋਇਆ? ਹੁਣ ਕਿੰਨੇ ਇਲਜ਼ਾਮ ਲਾਇਆ ਤੁਹਾਡੇ ਤੇ? ਕਾਹਦੀ ਕਾਰਵਾਈ ਕਰ ਲਈ? ਕਾਰਵਾਈ ਸਰ ਜੀ, ਮੈਨੂੰ ਅੰਕਲ ਆਪਣੇ ਜਿਉਂਦੇ ਜੀ ਮੈਨੂੰ ਲਾਲ ਕੀਰ ਦੇ ਅੰਦਰ ਇੱਕ ਪੁਰਾਣਾ ਤੇ ਇੱਕ ਨਵਾਂ ਘਰ ਦੇ ਗਏ ਜੀ। ਹੋਰ ਮੈਨੂੰ ਕੁਛ ਨਹੀਂ ਮਿਲਿਆ। ਉਹਦੀ ਕੋਈ ਲਿਖਤ ਹੈ ਜੀ? ਉਹਦੀ ਲਾਲਗੀਰ ਦੇ ਅੰਦਰ ਮੈਨੂੰ ਪੰਚਾਇਤ ਨੇ ਲਿਖ ਕੇ ਦਿੱਤਾ ਜੀ, ਵੀਡੀਓ ਬਣੀ ਹੋਈ ਅੰਕਲ ਜੀ ਦੀ। ਪੰਚਾਇਤ ਦੀ ਲਿਖਤ ਹੈਗੀ? ਹਾਂਜੀ ਸਰ ਜੀ, ਹੈਗੀ ਆ, ਲੰਬੜਦਾਰ ਪੰਚਾਇਤ ਦੀ ਸਾਰੀ ਹੈਗੀ ਆ ਜੀ। ਤੇ ਤੁਹਾਡੇ ਖਿਲਾਫ ਕਿੰਨੇ ਕੰਪਲੇਂਟ ਪਾਈ ਹੈ ਜੀ? ਮੇਰੇ ਖਿਲਾਫ ਜੀ, ਮੇਰੀ ਸਗੀ ਭਾਣਜੀ ਜਿਹਨੂੰ ਮੈਂ ਵਿਆਹਿਆ ਪੜੋਸਿਆ ਪਾਲਿਆ, ਉਹ ਅੰਕਲ ਦੀ ਕੁੜੀ 35 ਸਾਲ ਬਾਅਦ ਆਈ ਹੈ, ਨਾ ਤਾਂ ਉਹਨੇ ਪਿਓ ਦਾ ਮੂੰਹ ਦੇਖਿਆ, ਨਾ ਉਹਨੇ ਜਾ ਕੇ ਗੁਰਦੁਆਰੇ ਰੁਮਾਲਾ ਚੜ੍ਹਾ ਕੇ ਭੋਗ ਵੀ ਨਹੀਂ ਪਾਇਆ, ਭੱਜ ਗਈ ਉੱਥੇ ਹੀ, ਅਰਦਾਸ 'ਚ ਨਹੀਂ ਖੜੀ, ਨਾ ਉਹਨੇ ਲੱਕੜਾਂ ਪਾਈਆਂ ਜੀ। ਸਾਰਾ ਖਰਚਾ ਮੈਂ ਆਲੇ ਦੁਆਲੇ ਪੁੱਛ ਫੜ ਕੇ ਮੈਂ ਭੋਗ ਪਾਇਆ ਉਹਨਾਂ ਦਾ, ਉਦੋਂ ਬਾਅਦ ਭੋਗ ਤੋਂ ਨਿਕਲ ਕੇ। ਹੁਣ ਤੁਹਾਡੇ ਤੇ ਕਾਹਦੀ ਦਰਖਾਸਤ ਦਿੱਤੀ ਉਹਨਾਂ ਨੇ? ਉਹਨਾਂ ਨੇ ਦਰਖਾਸਤ ਦਿੱਤੀ ਜੀ ਘਰ ਛੱਡ ਮੇਰਾ। ਅੱਛਾ, ਦੱਸੋ ਮੈਂ ਕਿਉਂ ਛੱਡਾਂ ਸਰ ਜੀ ਘਰ? ਤੇ ਤੁਸੀਂ ਅੱਜ ਕੀ ਮਸਲਾ ਹੋਇਆ, ਤੁਸੀਂ ਆਏ ਹੋ ਜਗਰਾਉਂ? ਅੱਜ ਜੀ ਸਾਨੂੰ NRI ਕਹਿੰਦੇ ਸੀ, ਅੱਜ ਤੁਹਾਨੂੰ ਮੂੰਹੋਂ ਮੂੰਹੀ ਬੈਠ ਕੇ ਤੁਹਾਡਾ ਫੈਸਲਾ ਕਰਾਂਗੇ ਵੀ ਆਪਦਾ ਜੋ ਸਬੂਤ ਆ। ਹੁਣ ਜੀ NRI ਜਿਹੜਾ ਹਰਵਿੰਦਰ ਸਿੰਘ ਆ
उन्हें मेरे को सारे सबूत फड़ के दे के भी इग्नोर करता उन्होंने कोल ने इस टाइम अज आए सी हाँ जी मसला होया था पर मारिया किया रहे हो जो मैं तुझे इल्जाम ला रहे हो उन्होंने सामने होया जी हाँ जी हाँ उसे कोई होर किन्ने पुलिस मुलाजम होते थे लेडी जसवीर कोल भी कोल ही सी हाँ जी हाँ उसे कोई होर किन्ने पुलिस मुलाजम बहुत खड़े सी बहुत लेडी जसवीर कोल भी कोल ही सी इन्हें पेंदे नहीं पहले तो मेरा भांजा मेरे आया कहना साड़ी मां आए सानू पालिया इन्हें भी मैं ब्याह भी नहीं कराया जी सारी सेवा दे विच दे लो ठीक है जी ਤੇ ਦਾਦੇ ਦੀ ਵੀ ਸੇਵਾ ਮੈਂ ਕੀਤੀ। ਇਹ ਵਿਚਾਰੇ ਅੱਜ ਮੇਰੇ
ਤੁਹਾਡੀ ਦਾ ਕੀ ਕਸੂਰ ਸੀ ਤੁਸੀਂ ਇਸ ਮਸਲੇ ਦੇ ਵਿੱਚ ਕਿਸੇ ਹੋਰ ਉੱਚ ਅਧਿਕਾਰੀ ਨੂੰ ਮਿਲੇ ਹੋ ਜੀ ਅੱਜ ਮੈਂ ਜੀ ਭੌਂਦੜੀ ਥਾਣੇ ਚ ਰਿਪੋਰਟ ਦਿੱਤੀ ਸੀਗੀ ਪਹਿਲਾਂ ਨਹੀਂ ਅੱਜ ਦੀ ਗੱਲ ਜਿਹੜੀ ਅੱਜ ਤੁਸੀਂ ਕਹਿੰਦੇ ਅੱਜ ਐਸਐਸਪੀ ਸਾਹਿਬ ਨੂੰ ਮਿਲਣਾ ਸੀ ਹੁਣ ਆਇਆ ਨਹੀਂ ਗਿਆ ਸਰ ਜੀ ਹੁਣ ਦੱਸੋ ਅਸੀਂ ਕੀ ਕਰੀਏ ਤੁਸੀਂ ਉਹਨਾਂ ਦੇ ਬਿਹਾਵ ਤੇ ਕਿਸੇ ਹੋਰ ਅਫਸਰ ਨੂੰ ਮਿਲੇ ਹੋ ਨਹੀਂ ਜੀ ਇੱਥੇ ਮਿਲੀ ਸੀਗੀ ਹੁਣ ਹੋਰ ਨਹੀਂ ਮਿਲੀ ਠੀਕ ਹੈ